गांधी नां नूं लै के पंजाबी फिल्म इंडस्ट्री च तीसरी फिल्म बनन जा रही है। जी हाँ, पंजाबी गायक ते अदाकार आर्या बब्बर ने अपने इंस्टाग्राम अकाउंट ते अपनी आउण वाली फिल्म दा एक पोस्टर शेयर किया है। आर्या बब्बर ने पोस्टर नूं शेयर करदिया कैप्शन च लिखा है, आई हम्बली अनाउंस माई नैक्सट पंजाबी फिल्म, सीकिंग योर बेस्ट विशेज एंड लव एज ऑलवेज। दस दिए कि आर्या बब्बर लंबे अरसे बाद पंजाबी इंडस्ट्री च वापसी करन जा रहे हैं। ਉਹ ਯਾਰ ਅਨਮੁੱਲੇ, ਵਿਰਸਾ, ਜੱਟਸ ਇਨ ਗੋਲਮਾਲ ਵਰਗੀਆਂ ਕਈ ਹੋਰ ਫਿਲਮਾਂ 'ਚ ਆਪਣੀ ਅਦਾਕਾਰੀ ਦੇ ਜ਼ੋਰ ਦਿਖਾ ਚੁੱਕੇ ਹਨ। ਇਸ ਫਿਲਮ 'ਚ ਉਹਨਾਂ ਨਾਲ ਸਖੀਆਂ ਗਰਲ ਨਾਂ ਨਾਲ ਮਸ਼ਹੂਰ ਅਦਾਕਾਰ ਨੇਹਾ ਮਲਿਕ ਨਜ਼ਰ ਆਵੇਗੀ। ਜੀ ਹਾਂ, ਮਨਿੰਦਰ ਪੁੱਟਰ ਦੇ ਸਖੀਆਂ ਗੀਤ ਨਾਲ ਪ੍ਰਸਿੱਧੀ ਹਾਸਲ ਕਰਨ ਵਾਲੀ ਅਦਾਕਾਰਾ ਨੇਹਾ ਮਲਿਕ ਨੇ ਪੰਜਾਬੀ ਫਿਲਮੀ ਦੁਨੀਆ 'ਚ ਮੁਸਾਫਿਰ ਨਾਂ ਦੀ ਫਿਲਮ ਦਾ ਆਗਾਜ਼ ਕੀਤਾ ਹੈ। ਇਸ ਤੋਂ ਬਾਅਦ ਹੁਣ ਇੱਕ ਹੋਰ ਫਿਲਮ ਉਹਨਾਂ ਦੀ ਝੋਲੀ ਪੈ ਚੁੱਕੀ ਹੈ, ਜਿਸ ਦਾ ਨਾਂ ਹੈ ਗਾਂਧੀ ਫੇਰ ਆ ਗਿਆ ਹੈ। ਆਰਿਆ ਬੱਬਰ ਨੇ ਨੇਹਾ ਮਲਿਕ ਤੋਂ ਇਲਾਵਾ ਇਸ ਫਿਲਮ 'ਚ ਟੀਨੂ ਵਰਮਾ, ਵੀਰ ਸਾਹੂ ਅਤੇ ਕਈ ਹੋਰ ਕਲਾਕਾਰ ਇਸ ਫਿਲਮ 'ਚ ਨਜ਼ਰ ਆਉਣਗੇ। ਇਸ ਫਿਲਮ ਨੂੰ ਕਪਿਲ ਬੱਤਰਾ ਪ੍ਰੋਡਕਸ਼ਨ ਅਤੇ ਮਾਂ ਕਲੇਸ਼ਵਰ ਮੋਸ਼ਨ ਪਿਕਚਰਸ ਦੇ ਬੈਨਰ ਹੇਠ ਬਣਾਇਆ ਜਾ ਰਿਹਾ ਹੈ। ਇਸ ਫਿਲਮ ਨੂੰ ਕੇਂਦਰ ਸਿੰਘ ਡਾਇਰੈਕਟ ਕਰਨਗੇ। ਕਪਿਲ ਬੱਤਰਾ ਨੇ ਮੰਜੂ ਗੌਤਮ ਫਿਲਮ ਨੂੰ ਪ੍ਰੋਡਿਊਸ ਕਰ ਰਹੇ ਹਨ।